ਅੱਜ ਦੀ ਵੀਡੀਓ 'ਚ ਆਪਾਂ ਚਾਰ ਗੱਲਾਂ ਬਹੁਤ ਇੰਪੋਰਟੈਂਟਲੀ ਗੱਲ ਕਰਾਂਗੇ। ਬੰਦੇ ਕੈਲਗਰੀ ਕਿਉਂ ਜਾ ਰਹੇ ਨੇ, ਕਿਹੋ ਜਿਹਾ ਲਾਈਫਸਟਾਈਲ ਤੁਹਾਨੂੰ ਕੈਲਗਰੀ ਆਫਰ ਕਰ ਸਕਦਾ, ਬਹੁਤ ਇੰਪੋਰਟੈਂਟ ਕੁਐਸਚਨ, ਜੌਬ ਓਪਰਚੁਨਿਟੀਜ਼ ਇਨ ਕੈਲਗਰੀ। ਐਂਡ ਵਿੱਚ ਆਪਾਂ ਗੱਲ ਕਰਾਂਗੇ ਵੀ ਕੈਲਗਰੀ ਤੁਹਾਡੇ ਲਈ ਸਹੀ ਕਿਉਂ ਨਹੀਂ। ਪਰ ਸਾਰਿਆਂ ਨਾਲੋਂ ਪਹਿਲਾਂ ਗੱਲ ਕਰਦੇ ਹਾਂ ਲਾਈਫਸਟਾਈਲ ਦੀ। ਰੀਸੈਂਟਲੀ ਬਹੁਤ ਹੀ ਹਾਈਪ ਹੋਇਆ ਕੈਲਗਰੀ। Alberta is quickly growing at a higher rate than has ever been recorded. ਇਹ ਪ੍ਰੋਜੈਕਟ ਕੀਤਾ ਜਾਂਦਾ ਕਿ ਐਵਰੀ ਡੇ ਨਿਊ 70 ਪੀਪਲ ਆਰ ਮੂਵਿੰਗ ਟੂ ਕੈਲਗਰੀ। ਬਟ ਇਹਦਾ ਰੀਜ਼ਨ ਕੀ ਆ? ਲਾਈਫਸਟਾਈਲ। ਉਹਦੇ ਵਿੱਚ ਜੋ ਆਉਂਦਾ ਹੈਗਾ ਵੈਲਿਊ ਫॉर ਡਾਲਰਸ। ਇਹਦਾ ਕੀ ਮਤਲਬ ਹੈਗਾ? ਟੈਕਸਸ ਨੂੰ ਬਹੁਤ ਹਾਈਲਾਈਟ ਕੀਤਾ ਜਾਂਦਾ ਕੈਲਗਰੀ ਦੇ ਵਿੱਚ। ਜਦੋਂ ਵੀ ਕੋਈ ਵੀ ਚੀਜ਼ ਬਾਈ ਕੀਤੀ ਜਾਂਦੀ ਹੈ ਕੈਲਗਰੀ ਨੂੰ ਆਪਾਂ ਜੇ ਟੋਰਾਂਟੋ ਨਾਲ ਕੰਪੇਅਰ ਕਰਦੇ ਹਾਂ, ਤੁਸੀਂ ਇੱਕ ਪੈਨ ਬਾਈ ਕਰਦੇ ਹੋ ਫੋਰ ਐਗਜ਼ਾਮਪਲ, ਜਾਂ ਤੁਸੀਂ ਡੇ ਟੂ ਡੇ ਦੀਆਂ ਆਪਣੀ ਚੀਜ਼ਾਂ ਬਾਈ ਕਰਦੇ ਹੋ, ਦੋ ਤਰ੍ਹਾਂ ਦੇ ਟੈਕਸ ਲੱਗਦੇ ਨੇ। ਇੱਕ ਤਾਂ ਪ੍ਰੋਵਿੰਸ਼ੀਅਲ ਟੈਕਸ ਲੱਗਦਾ, ਇੱਕ ਫੈਡਰਲ ਟੈਕਸ ਲੱਗਦਾ। ਸੋ ਫੈਡਰਲ ਜਿਹੜਾ ਕੈਨੇਡਾ ਵਾਈਡ ਲੱਗਦਾ, ਜਿਹੜਾ 5% ਹੁੰਦਾ, ਤੇ ਹਰ ਪ੍ਰੋਵਿੰਸ ਆਪਣਾ ਟੈਕਸ ਵੀ ਲਾਉਂਦੀ ਆ ਉਹਦੇ ਤੇ। ਜਿਵੇਂ ਆਪਾਂ ontario 'ਚ ਗੱਲ ਕਰੀਏ, ਤੁਹਾਨੂੰ 5% ਫੈਡਰਲ ਦੇਣਾ ਪਏਗਾ ਤੇ 8% ਪ੍ਰੋਵਿੰਸ਼ੀਅਲ ਟੈਕਸ ਦੇਣਾ ਪਏਗਾ। ਸੋ ਕੋਈ ਵੀ ਚੀਜ਼ ਤੁਸੀਂ ਇੱਥੇ ਖਰੀਦੋਗੇ ਯੂ ਹੈਵ ਟੂ ਪੇ 13% HST ਟੈਕਸ। ਪਰ ਜਦੋਂ ਇਹ ਚੀਜ਼ ਆਪਾਂ ਕੈਲਗਰੀ 'ਚ ਕਰਦੇ ਹਾਂ ਤਾਂ ਆਪਾਂ ਨੂੰ ਸਿਰਫ 5% ਟੈਕਸ ਦੇਣਾ ਪੈਂਦਾ। ਮੈਂ ਖੁਦ ਪਰਸਨਲੀ ਵੀ ਇਸ ਚੀਜ਼ ਦਾ ਡਿਫਰੈਂਸ ਫੀਲ ਕੀਤਾ ਜਦੋਂ ਅਸੀਂ ਕੈਲਗਰੀ ਜਾਂਦੇ ਆ। ਵੀ ਸੀ ਦ ਪ੍ਰਾਈਸ ਡਿਫਰੈਂਸ, ਸੋ ਯੂ ਕੈਨ ਸੇਵ ਮੋਰ। ਦੂਸਰਾ ਚੀਜ਼ ਜੋ ਟੈਕਸਸ ਦੇ ਪਰਸਪੈਕਟਿਵ ਦੇ ਵਿੱਚ ਆਉਂਦਾ ਹੈਗਾ, ਉਹਨੂੰ ਕਹਿੰਦੇ ਆਪਾਂ ਲੈਂਡ ਟ੍ਰਾਂਸਫਰ ਟੈਕਸ। ਲੈਂਡ ਟ੍ਰਾਂਸਫਰ ਟੈਕਸ ਉਹ ਟੈਕਸ ਹੁੰਦਾ ਜਦੋਂ ਤੁਸੀਂ ਨਵਾਂ ਘਰ ਲੈਂਦੇ ਹੋ ਜਾਂ ਪੁਰਾਣਾ ਵੀ ਲੈਂਦੇ ਹੋ, ਤੁਸੀਂ ਆਪਣੇ ਨਾਮ ਤੇ ਰਜਿਸਟਰ ਕਰਦੇ ਹੋ, ਤੁਹਾਨੂੰ ਫੀਸ ਦੇਣੀ ਪੈਂਦੀ ਹੈ। ਪਰ ontario ਦੇ ਵਿੱਚ ਜਾਂ ਆਪਾਂ BC ਦੀ ਵੀ ਗੱਲ ਕਰੀਏ, ਦੇਰ ਇਜ਼ ਅ ਹੈਵੀ ਟੈਕਸ। ਸੋ 6 ਲੱਖ ਦਾ ਘਰ ਲੈਂਦੇ ਹੋ ਤੁਹਾਨੂੰ 16-17 ਹਜ਼ਾਰ ਟੈਕਸ ਹੀ ਦੇਣਾ ਪੈ ਜਾਂਦਾ, ਬਿਕੋਜ਼ ਟੋਰਾਂਟੋ 'ਚ ਤੁਹਾਨੂੰ ਡਬਲ ਟੈਕਸ ਦੇਣਾ ਪੈਂਦਾ, ਇੱਕ ਫੈਡਰਲ ਇੱਕ ਮਿਊਨਿਸਪਲ। ਪਰ ਕੈਲਗਰੀ ਦੇ ਵਿੱਚ ਤੁਹਾਨੂੰ ਜ਼ੀਰੋ ਟੈਕਸ ਦੇਣਾ ਪੈਂਦਾ। ਸੋ ਇਸ ਕਰਕੇ ਗਵਰਨਮੈਂਟ ਹਾਈਲਾਈਟ ਕਰਦੀ ਹੈ ਇਸ ਚੀਜ਼ ਨੂੰ ਕਿ ਵੀ ਹੈਵ ਜ਼ੀਰੋ ਲੈਂਡ ਟ੍ਰਾਂਸਫਰ ਟੈਕਸ। ਇਸੇ ਤਰ੍ਹਾਂ ਇੱਕ ਡਿਵੈਲਪਮੈਂਟ ਚਾਰजेस ਵੀ ਆਉਂਦੇ ਨੇ, ਉਹ ਵੀ ਜ਼ੀਰੋ ਹੁੰਦੇ ਨੇ। ਪਲੱਸ ਦੇਰ ਇਜ਼ ਨੋ ਰੈਂਟਲ ਕੰਟਰੋਲ ਕੈਲਗਰੀ ਦੇ ਵਿੱਚ। ਉਹਦਾ ਕੀ ਮਤਲਬ ਹੈ? ਜਦੋਂ ontario ਦੇ ਵਿੱਚ ਤੁਸੀਂ ਰੈਂਟ ਵਧਾਉਣਾ ਹੁੰਦਾ, ਜਿਹੜੀਆਂ ਪ੍ਰਾਪਰਟੀਆਂ ਪੁਰਾਣੀਆਂ ਨੇ 2018 ਤੋਂ ਪਹਿਲਾਂ ਬਣੀਆਂ ਹੋਈਆਂ ਨੇ, ਸਰਕਾਰ ਤੈਅ ਕਰਦੀ ਹੈ ਵੀ ਇੰਨਾ ਰੈਂਟ ਤੁਸੀਂ ਵਧਾ ਸਕਦੇ ਹੋ ਹਰ ਸਾਲ। ਫੋਰ ਐਗਜ਼ਾਮਪਲ ਇਸ ਦਾ ਸਾਲ ਦਾ 2.5% ਇਨਕਰੀਜ਼ ਕਰ ਸਕਦੇ ਹੋ ਤੁਸੀਂ ਆਫਟਰ 1 ਈਅਰ, ਜਦੋਂ ਤੁਹਾਡੀ ਲੀਜ਼ ਓਵਰ ਹੁੰਦੀ ਹੈ। ਕੈਲਗਰੀ ਦੇ ਵਿੱਚ ਇਹ ਜੀ ਕੋਈ ਰੈਗੂਲੇਸ਼ਨ ਨਹੀਂ, ਤੁਸੀਂ ਜਿੰਨਾ ਮਰਜ਼ੀ ਰੈਂਟ ਵਧਾ ਸਕਦੇ ਹੋ ਐਸ ਪਰ ਦਾ ਮਾਰਕੀਟ 'ਚ ਜੋ ਰੇਟ ਚੱਲ ਰਿਹਾ ਹੈਗਾ। ਹੁਣ ਪਰ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੈਗਾ ਵੈਦਰ। ਭਾਜੀ ਠੰਡ ਬਹੁਤ ਪੈਂਦੀ ਹੈ ਕੈਲਗਰੀ ਦੇ ਵਿੱਚ, ਆਪਾਂ ਨਹੀਂ ਜਾਣਾ, ਉੱਥੇ ਸਨੋ ਹੀ ਰਹਿੰਦੀ ਹੈ, ਉੱਥੇ ਸਮਰ ਦੇ ਵਿੱਚ ਵੀ ਠੰਡ ਰਹਿੰਦੀ ਹੈ। ਸੋ ਇਸ ਚੀਜ਼ ਨੂੰ ਆਪਾਂ ਸਮਝਣਾ ਹੈਗਾ ਕਿ ਜਦੋਂ ਤੁਸੀਂ ਕੈਨੇਡਾ ਦੇ ਵਿੱਚ ਆ ਗਏ ਹੋ, ਕੈਨੇਡਾ ਇਜ਼ ਅ ਨਾਰਥਰਨ ਟੈਰੀਟਰੀਜ਼, ਨਾਰਥ ਸਾਈਡ ਆਉਂਦਾ, ਇੱਥੇ ਸਨੋ ਹੋਣੀ ਹੈ, ਇੱਥੇ ਠੰਡ ਦੇ ਵਿੱਚ ਠੰਡ ਹੀ ਹੋਣੀ ਹੈ। ਡੈਫੀਨਿਟਲੀ ਕੈਲਗਰੀ ਦੀ ਠੰਡ ਥੋੜੀ ਲੰਬੀ ਪੈਂਦੀ ਹੈ, ਪਰ ਇਹ ਡਿਫਰੈਂਸ ਕਿੱਥੋਂ ਫੀਲ ਹੁੰਦਾ? ਕੈਲਗਰੀ ਦੇ ਵਿੱਚ ਹੁੰਦੀ ਹੈ ਮੋਸਟਲੀ ਆਪਾਂ ਕਹਿੰਦੇ ਡਰਾਈ ਵਿੰਟਰਸ। ਟੋਰਾਂਟੋ 'ਚ ਜੇ ਤੁਸੀਂ ਰਹਿੰਦੇ ਹੋ ਯੂ ਕੈਨ ਫੀਲ ਇਟ, ਇੱਥੇ ਥੋੜੀਆਂ ਵੈਟ ਵਿੰਟਰਸ ਹੁੰਦੀਆਂ ਨੇ। ਉਹਦਾ ਕੀ ਮਤਲਬ ਹੈ? ਜੇ ਤੁਹਾਡਾ ਟੈਂਪਰੇਚਰ ਅੱਜ -5 ਹੈ, ਉੱਥੇ ਲਿਖਿਆ ਜਾਵੇਗਾ ਸਪੈਸੀਫਿਕਲੀ ਯੂ ਵਿਲ ਫੀਲ ਲਾਈਕ -10 ਬਿਕੋਜ਼ ਇਟਸ ਵਿੰਡੀ ਆਊਟਸਾਈਡ। ਪਰ ਜੇ ਕੈਲਗਰੀ ਦੇ ਵਿੱਚ -5 ਹੈ ਤਾਂ -5 ਹੀ ਫੀਲ ਹੋਏਗਾ। ਪਰ ਇੱਕ ਹੋਰ ਚੀਜ਼ ਬੜੀ ਸੁਣੀ ਕੈਲਗਰੀ ਦੇ ਵਿੱਚ, ਜਦੋਂ ਮੈਂ ਪਹਿਲੀ ਵਾਰੀ ਗਿਆ ਸਾਰੇ ਬੰਦੇ ਗੱਲ ਕਰਨ ਸ਼ਨੂਕ ਵੇਵ ਹੁੰਦੀ ਹੈ ਜੀ, ਸਾਡੇ ਸ਼ਨੂਕ ਹੁੰਦੀ ਹੈ। ਮੈਂ ਕਿਹਾ ਸ਼ਨੂਕ ਕੀ ਹੁੰਦਾ ਹੈ ਜੀ? ਉਹਨੂੰ ਆਪਾਂ ਨੇਮ ਦਿੱਤਾ ਹੈਗਾ ਸਨੋ ਈਟਰ। ਸੋ ਇੱਕ ਵੇਵ ਆਉਂਦੀ ਹੈ ਫਰਮ ਮਾਊਂਟੇਨਸ, ਇੱਕ ਗਰਮ ਹਵਾ ਮਾਊਂਟੇਨਸ ਤੋਂ ਆਉਂਦੀ ਹੈ ਜਿਹੜੀ ਸਨੋ ਨੂੰ ਮੈਲਟ ਕਰ ਜਾਂਦੀ ਹੈ। ਸੋ ਕੈਲਗਰੀ ਦੇ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ ਧੁੰਦ ਵੀ ਦੇਖ ਲਓਗੇ, ਠੰਡ ਵੀ ਦੇਖ ਲਓਗੇ, ਪਲੱਸ ਤੁਸੀਂ ਦੇਖੋਗੇ ਸਨੋ ਵੀ ਹੋ ਰਹੀ ਹੈ ਤੇ ਮੀਂਹ ਵੀ ਪੈ ਰਿਹਾ। ਸੋ ਹਰ ਤਰ੍ਹਾਂ ਦਾ ਵੈਦਰ ਇੰਨਾ ਡਾਇਨਾਮਿਕਲੀ ਚੇਂਜ ਹੋ ਜਾਂਦਾ। ਸੋ ਸ਼ਨੂਕ ਵੇਵ ਦਾ ਐਡਵਾਂਟੇਜ ਹੈ ਕੈਲਗਰੀ ਨੂੰ, ਬਿਕੋਜ਼ ਆਫ ਦੋਸ ਵਾਰਮ ਏਅਰ ਜਿਹੜੀ ਟਰੈਵਲ ਕਰਦੀ ਤੇ ਸਨੋ ਨੂੰ ਮੈਲਟ ਕਰ ਜਾਂਦੀ। ਈਵਨ ਇੱਕ ਦਿਨ ਦੇ ਵਿੱਚ 20 ਡਿਗਰੀ ਟੈਂਪਰੇਚਰ ਦਾ ਫਰਕ ਪੈ ਜਾਂਦਾ। ਹੁਣ ਆਪਾਂ ਵੈਦਰ ਤੋਂ ਥੋੜਾ ਜਿਹਾ ਹਟ ਕੇ ਗੱਲ ਕਰਦੇ ਹਾਂ। ਜੇ ਤੁਸੀਂ ਟਰੈਵਲ ਕਰਨਾ, ਜੇ ਤੁਸੀਂ ਨੇਚਰ ਨੂੰ ਲਾਈਕ ਕਰਦੇ ਹੋ, ਕੈਲਗਰੀ ਇਜ਼ ਕਲੋਜ਼ ਟੂ ਪ੍ਰੋਕਸੀਮਿਟੀ ਟੂ ਰੌਕੀ ਮਾਊਂਟੇਨ। 1 ਆਵਰ ਦੀ ਡਰਾਈਵ ਤੇ ਹੈਗੇ ਨੇ। ਬੈਂਫ ਪ੍ਰੋਵਿੰਸ਼ੀਅਲ ਪਾਰਕ ਬਹੁਤ ਪਪੂਲਰ ਆ, ਲੋਟ ਆਫ ਪੀਪਲ ਕਮ। ਕੈਨੇਡੀਅਨਸ ਆਊਟਸਾਈਡ ਜਿਹੜੇ ਪ੍ਰੋਵਿੰਸ ਵਾਲੇ ਵੀ ਕਾਫੀ ਜਾਂਦੇ ਨੇ ਉੱਥੇ, ਚਾਹੇ ਤੁਸੀਂ ਸਮਰ ਚਲੇ ਜਾਓ ਚਾਹੇ ਵਿੰਟਰਸ ਚਲੇ ਜਾਓ, ਬਿਕੋਜ਼ ਦੇਰ ਇਜ਼ ਅ ਹਾਈਕਿੰਗ, ਸਨੋ ਬੋਰਡਿੰਗ ਹੋ ਰਹੀ, ਹਰ ਟਾਈਮ ਕੁਛ ਨਾ ਕੁਛ ਐਕਟੀਵਿਟੀਜ਼ ਹੁੰਦੀਆਂ ਰਹਿੰਦੀਆਂ। ਸੋ ਤੁਸੀਂ ਨੇਚਰ ਨੂੰ ਲਵ ਕਰਦੇ ਹੋ, ਤੁਹਾਨੂੰ ਕੈਲਗਰੀ ਜ਼ਰੂਰ ਪਸੰਦ ਆਏਗਾ ਉਸ ਕੇਸ ਦੇ ਵਿੱਚ। ਇੱਕ ਹੋਰ ਫੈਕਟਰ ਜਿਹੜਾ ਕੈਲਗਰੀ ਦੇ ਵਿੱਚ ਹਾਈਲਾਈਟ ਹੁੰਦਾ, ਤੁਹਾਡਾ ਟਰੈਵਲ ਟਾਈਮ। ਸੋ ਜਿਹੜਾ ਐਵਰੇਜ ਟਰੈਵਲ ਟਾਈਮ ਕੈਲਗਰੀ ਦੇ ਵਿੱਚ ਇਜ਼ ਓਨਲੀ 27 ਮਿੰਟਸ। ਪਰ ਤੁਸੀਂ ਕਹੋਗੇ 27 ਮਿੰਟਸ, ਇਸ ਨੂੰ ਜੇ ਆਪਾਂ ਟੋਰਾਂਟੋ ਨਾਲ ਕੰਪੇਅਰ ਕੀਤਾ ਜਾਵੇ, ਇੱਥੇ ਐਵਰੇਜ ਟਰੈਵਲ ਟਾਈਮ ਇਜ਼ 1 ਆਵਰ। ਸੋ ਇਹਦਾ ਮਤਲਬ ਹੈ ਹਰ ਬੰਦਾ 1 ਘੰਟਾ ਟਰੈਵਲ ਕਰਦਾ ਆਪਣੇ ਘਰ ਤੋਂ ਕੰਮ ਤੇ ਜਾਣ ਲਈ। ਕੈਲਗਰੀ ਦਾ ਸਟਰਕਚਰ ਇਸ ਤਰ੍ਹਾਂ ਹੈਗਾ, ਦੇਰ ਇਜ਼ ਅ ਸਟੋਨੀ ਟ੍ਰੇਲ ਜਿਹੜਾ ਹਾਈਵੇ 201 ਸਰਕਲ ਦੇ ਵਿੱਚ ਹੈ। ਸੋ ਉਹਦੇ ਕਰਕੇ ਟਰੈਵਲ ਟਾਈਮ ਘੱਟ ਜਾਂਦਾ। ਡੇਅਰਫੁੱਟ ਹਾਈਵੇ ਇੱਕ ਵਿੱਚ ਦੀ ਜਾਂਦਾ, ਫਿਰ ਟਰਾਂਸ ਕੈਨੇਡਾ ਹਾਈਵੇ ਜਿਹੜਾ ਆਪਣਾ ਟੋਰਾਂਟੋ ਵੈਨਕੂਵਰ ਨੂੰ ਕਨੈਕਟ ਕਰਦਾ ਉਹ ਵੀ ਜਾਂਦਾ। ਬਸ ਮੈਨੂੰ ਲੱਗ ਰਿਹਾ ਉੱਥੇ ਪਾਪੂਲੇਸ਼ਨ ਵੀ ਘੱਟ ਆ, ਹਾਈਵੇਜ਼ ਥੋੜੇ ਵਾਈਡ ਨੇ, ਉਸ ਕਰਕੇ ਟਰੈਵਲ ਟਾਈਮ ਘੱਟ ਮੰਨਿਆ ਜਾਂਦਾ ਕੈਲਗਰੀ ਦੇ ਵਿੱਚ। ਜਦੋਂ ਆਪਾਂ ਜੌਬਸ ਦੀ ਗੱਲ ਕਰਦੇ ਹਾਂ, ਕਾਫੀ ਲੋਕ ਗੱਲ ਕਰਦੇ ਨੇ ਵੀ ਕੈਲਗਰੀ 'ਚ ਪਤਾ ਨਹੀਂ ਮੈਨੂੰ ਜੌਬ ਮਿਲਣੀ ਹੈ ਕਿ ਨਹੀਂ ਮਿਲਣੀ। ਮੈਂ ਤੁਹਾਨੂੰ ਇੱਕ ਇੱਥੇ ਹਿੰਟ ਦਵਾਂਗਾ, ਯੂ ਨੀਡ ਟੂ ਬੀ ਲੋਕਲ ਟੂ ਬੀ ਸਿਲੈਕਟਡ ਬਾਈ ਐਮਪਲਾਇਰ। ਜੇ ਤੁਸੀਂ ਟੋਰਾਂਟੋ 'ਚ ਬੈਠੇ ਹੋਏ ਕੈਲਗਰੀ ਲਈ ਜੌਬ ਟਰਾਈ ਕਰ ਰਹੇ ਹੋ ਸਕਦਾ ਤੁਹਾਡੇ ਟਫ ਹੋਵੇ, ਬਿਕੋਜ਼ ਤੁਹਾਨੂੰ ਐਮਪਲਾਇਰ ਸੀਰੀਅਸਲੀ ਨਾ ਲਵੇ। ਇਹ ਤਾਂ ਇਹ ਗੱਲ ਹੋ ਗਈ ਵੀ ਤੁਸੀਂ ਕੈਨੇਡਾ ਦੀ PR ਲੈ ਲਈ, ਕੈਨੇਡਾ ਤੋਂ ਬਾਹਰ ਬੈਠੇ ਹੋ, ਇੰਡੀਆ 'ਚ ਬੈਠੇ ਹੋ ਤੇ ਉੱਥੋਂ ਜੌਬ ਲਈ ਟਰਾਈ ਕਰ ਰਹੇ ਹੋ। ਸੋ ਯੂ ਨੋ ਦ ਚਾਂਸਿਸ ਆਰ ਵੈਰੀ ਲੈਸ। ਸਿਮਿਲਰਲੀ ਜਿਹੜੇ ਕੈਲਗਰੀ 'ਚ ਜਾ ਕੇ ਉਹਨਾਂ ਨੇ ਲੋਕਲ ਨੰਬਰ ਲੈ ਕੇ ਉੱਥੋਂ ਜਾ ਕੇ ਜੌਬ ਅਪਲਾਈ ਕੀਤੀ ਆ, ਦੇ ਗੋਟ ਸਿਲੈਕਟਡ ਵਿਦ 1 or 2 ਵੀਕਸ ਰੈਦਰ ਦੈਨ ਉਹ ਇੱਥੋਂ ਟਰਾਈ ਕਰ ਰਹੇ ਸੀ। ਪਰ ਔਨ ਦਾ ਅਦਰ ਸਾਈਡ
ਕੈਲਗਰੀ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਅਲਬਰਟਾ ਦੀ ਓਵਰਆਲ ਅਨਐਮਪਲੋਇਮੈਂਟ ਰੇਟ ਇਜ਼ 5.9% ਹੈਗਾ ਇਸ ਟਾਈਮ ਦੇ ਵਿੱਚ। ਪਰ ਹੁਣ ਤੁਸੀਂ ਕਹੋਗੇ देयर आर लॉट ऑफ ऑयल एंड गैस जॉब्स, ਇਹ ਵੀ ਬਹੁਤ ਚੀਜ਼ ਹਾਈਲਾਈਟ ਕੀਤੀ ਜਾਂਦੀ ਹੈ। ਸੋ ਜਦੋਂ ਆਪਾਂ ਟੌਪ 500 EMPLOYERS ਵਿੱਚ ਗੱਲ ਕਰਦੇ ਹਾਂ, ਕੈਨੇਡੀਅਨ ਕਾਰਪੋਰੇਸ਼ਨਸ ਦੇ ਵਿੱਚ ਡੇਟਾ ਆਇਆ ਸੀਗਾ, ਹਰ ਸਾਲ ਪਬਲਿਸ਼ ਹੁੰਦਾ ਹੈ, ਮੈਂ ਲਿੰਕ ਵੀ ਸ਼ੇਅਰ ਕਰ ਦਵਾਂਗਾ। ਸਪੈਸੀਫਿਕਲੀ ਕੈਲਗਰੀ ਦੇ ਵਿੱਚ ਤੁਸੀਂ ਦੇਖੋਗੇ, ਫॉर ਐਗਜ਼ਾਮਪਲ ਮੈਂ ਇੰਪੀਰੀਅਲ ਆਇਲ ਦੀ ਗੱਲ ਕਰ ਰਿਹਾ, ਇਹ ਵੀ ਇੱਕ એનર્ਜੀ ਸੈਕਟਰ ਹੈ। ਸਨਕੋਰ એનર્ਜੀ ਦੀ ਗੱਲ ਕਰਦੇ ਆ, ਇਹ ਵੀ ਇੱਕ એનર્ਜੀ ਸੈਕਟਰ ਹੈ। ਐਨਬ੍ਰਿਜ ਗੈਸ ਤੁਸੀਂ ਸੁਣਿਆ ਹੋਵੇਗਾ, ਇਹ ਵੀ એનર્ਜੀ ਸੈਕਟਰ। ਜਦੋਂ ਮੈਂ ਟੌਪ EMPLOYER ਦੇਖਦਾ, ਉਹਨਾਂ ਦਾ એનર્ਜੀ ਨਾਲ ਕਿਤੇ ਨਾ ਕਿਤੇ ਲੈਣਾ ਦੇਣਾ ਹੈ। ਸੋ ਆਇਲ, ਗੈਸ ਐਂਡ એનર્ਜੀ ਬਹੁਤ ਹੀ ਪ੍ਰੈਵਲੈਂਟ ਚੀਜ਼ਾਂ ਨੇ ਕੈਲਗਰੀ ਦੇ ਵਿੱਚ ਜਾਂ ਓਵਰਆਲ ਅਲਬਰਟਾ ਦੇ ਵਿੱਚ, ਬਿਕੋਜ਼ ਨੈਚੁਰਲ ਰਿਸੋਰਸਿਸ ਤੇ ਕਾਫੀ ਡਿਪੈਂਡੈਂਟ ਹੈ। ਪਰ ਮੈਂ ਇੱਥੇ ਐਡ ਕਰਨਾ ਚਾਹਾਂਗਾ, ਸਾਡੇ ਜਿਹੜੇ IT ਕਲਾਇੰਟਸ ਮੂਵ ਟੂ ਕੈਲਗਰੀ, ਇੱਕ ਰੀਜ਼ਨ ਸੀਗਾ ਵਰਕ ਫਰਮ ਹੋਮ, ਦੂਜਾ ਸੀਗਾ ਦੇ ਗॉट ਓਪਰਚੁਨਿਟੀਜ਼ ਇਨ ਕੈਲਗਰੀ ਇਟਸੈਲਫ। ਤੁਸੀਂ ਕਹੋਗੇ ਭਾਜੀ IT ਦੀਆਂ ਜੌਬਸ ਕਿੱਥੋਂ ਆ ਗਈਆਂ? ਐਸ ਪਰ ਦਾ ਲੇਟੈਸਟ ਡੇਟਾ देयर आर बिग EMPLOYERS ਲਾਈਕ IBM, ਜੇ ਤੁਸੀਂ IT ਨੂੰ ਜਾਣਦੇ ਹੋ, ਮਾਈਕਰੋਸਾਫਟ, Amazon ਦੇ ਵੈਬ ਸਰਵਿਸਿਜ਼, ਉਹਨਾਂ ਦਾ ਕਲਾਊਡ ਵਾਲਿਆਂ ਦਾ ਪਲੇਟਫਾਰਮ ਉੱਥੇ ਆ। ਯੂ ਹੈਵ ਇਨਫੋਸਿਸ, ਯੂ ਹੈਵ SCL, ਇਵਨ RBC ਦਾ ਇਨੋਵੇਸ਼ਨ ਹੱਬ ਉੱਥੇ ਖੁੱਲ ਰਿਹਾ। ਰੀਸੈਂਟਲੀ ਤਾਂ ਰੋਜਰਸ ਅਕਵਾਇਰਡ ਸ਼ਾਅ, ਦ ਬਿਗੇਸਟ ਟੈਲਕੋ ਆਫ ਦ ਵੈਸਟ, ਫॉर $26 ਬਿਲੀਅਨ। ਉਹਦਾ ਬੇਸ ਜਿਹੜਾ ਹੈੱਡਕੁਆਟਰ ਆ, ਜਿਹੜੀ ਉਹਦੀ IT ਮੈਨੇਜ ਹੋ ਰਹੀ ਹੈ, ਸਾਰੀ ਕੈਲਗਰੀ ਤੋਂ ਮੈਨੇਜ ਹੋ ਰਹੀ ਹੈ। ਸੋ देयर आर लॉट ऑफ अपॉर्चुनिटीज, हिडन अपॉर्चुनिटीज ਉਹ ਤੁਸੀਂ ਲੱਭਣੀਆਂ ਨੇ, ਕਿ देयर आर अदर ਡਿਵਰਸਿਫਾਈਡ ਜੌਬਸ। ਲਈ ਮੈਂ IT ਲਈ ਇਸ ਲਈ ਗੱਲ ਕੀਤੀ ਸੀ ਬਿਕੋਜ਼ these are highly qualified people coming to Canada, ਸੋ ਉਹਨਾਂ ਲਈ ਜਿਹੜੇ opportunities ਹੈ, this means city is booming, ਸੋ ਇਹ ਉਹਨਾਂ ਲਈ ਸੀ। ਪਰ ਜੇ ਤੁਸੀਂ ਕਹਿੰਦੇ ਹੋ ਵੀ ਭਾਜੀ I am doing a blue collar job, ਮੇਰੇ ਲਈ opportunities ਕੀ ਨੇ, ਮੈਂ I am into health, ਕੈਲਗਰੀ ਦੇ ਵਿੱਚ there are big adult 4 hospitals, ਇਹਦਾ ਮਤਲਬ ਹੈਲਥ ਦੀ ਕਾਫੀ ਡਿਮਾਂਡ ਹੈ, ਅਪਾਰਟ ਫਰਮ ਚਾਈਲਡ ਜਾਂ ਸਪੈਸ਼ਲਿਸਟ ਹਸਪੀਟਲਸ। ਫਾਈਨਾਂਸ, ਬੈਂਕਿੰਗ ਉੱਥੇ ਜ਼ਿਆਦਾ ਹੈ। ਟਰਾਂਸਪੋਰਟੇਸ਼ਨ ਸਿਸਟਮ ਇਜ਼ देयर, ਸੋ ਕੋਈ ਤਾਂ ਡਰਾਈਵ ਕਰ ਰਿਹਾ ਨਾ ਉਸ ਸਿਸਟਮ ਨੂੰ। ਜੇ ਆਪਾਂ ਬੇਸਿਕ ਜੌਬਸ ਦੀ ਗੱਲ ਕਰੀਏ, Amazon ਦਾ ਬਿਗੇਸਟ ਵੇਅਰ ਹਾਊਸ ਬੈਲਜ਼ੈਕ ਦੇ ਵਿੱਚ ਹੈਗਾ, ਪਲੱਸ ਵਾਲਮਾਰਟ, ਟਿਮ ਹਾਰਟਨਸ, ਹੋਮ ਡਿਪੋ, ਉਹ ਸਾਰੇ ਹੀ ਉੱਥੇ ਹੈਗੇ ਨੇ। ਸੋ ਦਿਸ ਮੀਨਸ देयर आर लॉट ऑफ अदर बेसिक जॉब अपॉर्चुनिटीज। ऑब्वियसली ट्रकिंग सिस्टम है ਉੱਥੇ, ਉਬਰ ਹੈ, ਸੋ ਆਲ ਦੋਸ अपॉर्चुनिटीज आर अवेलेबल, ਪਰ ਤੁਹਾਨੂੰ ਮਿਹਨਤ ਕਰਕੇ ਲੱਭਣੀਆਂ ਪੈਣਗੀਆਂ। ਸੋ ਪੋਪੂਲੇਸ਼ਨ ਦੇ ਹਿਸਾਬ ਦੇ ਨਾਲ ਜੌਬ ਦਾ ਘੱਟ ਕੰਪੀਟੀਸ਼ਨ ਕੈਲਗਰੀ ਇਸ ਲਈ ਹੋ ਜਾਂਦਾ, ਕਿਉਂਕਿ ਆਪਾਂ ਜੇ ਨਾਲ ਦੇ ਥੋੜੀਆਂ ਟਾਊਨਸ਼ਿਪ ਨੂੰ ਵੀ ਐਡ ਕਰੀਏ, ਸੋ ਜਿਹੜੀ ਪੋਪੂਲੇਸ਼ਨ ਕੈਲਗਰੀ ਦੀ ਅਰਾਊਂਡ 1.6 ਮਿਲੀਅਨ ਹੈ। ਸੋ ਉਹਨੂੰ ਆਪਾਂ ਜੇ GT ਨਾਲ ਕੰਪੇਅਰ ਕਰਦੇ ਹਾਂ, ਗ੍ਰੇਟਰ ਟੋਰਾਂਟੋ ਏਰੀਆ, ਇਹਦੀ ਪੋਪੂਲੇਸ਼ਨ ਆਲਮੋਸਟ 4x ਹੈ, ਸੋ 6.5 ਮਿਲੀਅਨ ਦੇ ਕਰੀਬ ਹੋ ਜਾਂਦੀ ਹੈ। ਸੋ ਉਸ ਕਰਕੇ ਥੋੜਾ ਜਿਹਾ ਕੰਪੀਟੀਸ਼ਨ ਘਟ ਜਾਂਦਾ ਹੈ। ਸੋ ਇੱਕ ਇੱਥੇ ਮੈਂ ਹੋਰ ਫੈਕਟ ਐਡ ਕਰਨਾ ਚਾਹਾਂਗਾ, ਐਵਰੇਜ ਇਨਕਮ ਕੈਲਗਰੀ ਦੇ ਵਿੱਚ ਇਜ਼ ਅਰਾਊਂਡ $58,242 in 2023, which is $28 per hour, ਇਹ ਬਣਦੀ ਹੈ ਕੈਲਗਰੀ ਦੀ। ਪਰ ਜੇ ਹੁਣ ਆਪਾਂ ਇਸ ਨੂੰ ਟੋਰਾਂਟੋ ਦੇ ਨਾਲ ਕੰਪੇਅਰ ਕਰਦੇ ਹਾਂ, ਟੋਰਾਂਟੋ ਦੀ ਐਵਰੇਜ ਇਨਕਮ ਬਣਦੀ ਹੈ $57,550, which is almost approximately $28 per hour। ਸੋ ਇਨਕਮ ਬੇਸ ਦੇ ਹਿਸਾਬ ਦੇ ਨਾਲ, ਸੋ ਯੂ ਆਰ ਵੈਰੀ ਕੰਪੀਟੀਟਿਵ ਟੂ ਟੋਰਾਂਟੋ ਜੇ ਕੈਲਗਰੀ ਨੂੰ ਆਪਾਂ ਕੰਪੇਅਰ ਕਰਦੇ ਹਾਂ। ਸੋ ਆਪਾਂ ਗੱਲ ਕਰਦੇ ਹਾਂ ਅਫੋਰਡੇਬਿਲਟੀ, ਹੋਮ ਅਫੋਰਡੇਬਿਲਟੀ ਕੈਲਗਰੀ ਦੇ ਵਿੱਚ ਕੀ ਆ। 2023 ਦੇ ਸਟੈਟਸ ਦੇ ਮੁਤਾਬਿਕ 23,416 ਘਰ ਵਿਕੇ ਨੇ। ਦੋ ਤਰ੍ਹਾਂ ਦੇ ਘਰ ਬਹੁਤ ਜ਼ਿਆਦਾ ਐਪਰੀਸ਼ੀਏਟ ਹੋਏ ਨੇ, ਉਹਨਾਂ ਵਿੱਚੋਂ ਨੰਬਰ 1 ਆਉਂਦਾ ਟਾਊਨ ਹੋਮ, ਜਿਨ੍ਹਾਂ ਦੀ ਆਪਾਂ ਐਪਰੀਸੀਏਸ਼ਨ ਦੇਖੀਏ ਐਗਜ਼ੈਕਟਲੀ 20% ਈਅਰ ਔਨ ਈਅਰ ਹੋਈ। ਇਹਦਾ ਮਤਲਬ ਕਿਸੇ ਨੇ ਇੱਕ ਘਰ ਲੱਖ ਲਿਆ ਸੀ ਪਿਛਲੇ ਸਾਲ, ਅੱਜ ਉਹ 1,20,000 ਦਾ ਹੋ ਗਿਆ। ਸਿਮਿਲਰਲੀ ਦੂਸਰੀ ਚੀਜ਼ ਬਹੁਤ ਐਪਰੀਸ਼ੀਏਟ ਹੋਈ ਹੈ ਅਪਾਰਟਮੈਂਟਸ, ਬਿਕੋਜ਼ ਦਿਸ ਇਜ਼ ਦ ਮੋਸਟ ਅਫੋਰਡੇਬਲ ਪ੍ਰਾਈਸ ਰੇਂਜ। 321,000 ਇਜ਼ ਦ ਐਵਰੇਜ ਪ੍ਰਾਈਸ ਆਫ ਦ ਅਪਾਰਟਮੈਂਟ ਵਿਦ ਦ ਐਪਰੀਸੀਏਸ਼ਨ ਆਫ ਮੋਰ ਦੈਨ 19%। ਇਸੇ ਤਰ੍ਹਾਂ ਡੀਟੈਚ ਦਾ ਪ੍ਰਾਈਸ ਆਲਮੋਸਟ 7 ਲੱਖ ਦੇ ਕਰੀਬ ਰਿਹਾ ਆ, ਤੇ ਸੈਮੀ ਡੀਟੈਚ ਦਾ 627,000। ਸੋ ਜੇ ਆਪਾਂ ਓਵਰਆਲ ਗੱਲ ਕਰੀਏ, ਐਵਰੇਜ ਪ੍ਰਾਈਸ ਕੈਲਗਰੀ ਦੀ ਮਾਰਕੀਟ ਦਾ 5.7 ਹੈ, ਵਿਚ ਇਜ਼ ਆਲਮੋਸਟ ਹਾਫ ਆਫ ਦ ਐਵਰੇਜ ਪ੍ਰਾਈਸ ਇਨ ਟੋਰਾਂਟੋ। ਤਾਂ ਆਪਾਂ ਟੋਰਾਂਟੋ ਦੇ GT ਦੀ ਗੱਲ ਕਰਦੇ ਹਾਂ, ਐਵਰੇਜ ਪ੍ਰਾਈਸ ਇਜ਼ 1.1 ਮਿਲੀਅਨ। ਇਸੇ ਤਰ੍ਹਾਂ ਵੈਨਕੂਵਰ ਦੀ ਗੱਲ ਕਰਦੇ ਹਾਂ, 1.2 ਮਿਲੀਅਨ। ਸੋ ਇਸ ਕਰਕੇ ਕਾਫੀ ਲੋਕ ਮੂਵ ਹੋਏ ਨੇ, ਕਾਫੀ ਸਪਾਈਕ ਰਹੀ ਹੈ। ਤਾਂ ਆਈ ਕੈਨ ਸੀ ਦ ਲੋਟ ਆਫ ਐਪਰੀਸੀਏਸ਼ਨ ਹੈਪਨਡ ਇਨ ਰੀਅਲ ਸਟੇਟ ਆਫ ਕੈਲਗਰੀ, ਪਰ ਕੰਪੇਅਰ ਟੂ ਟੋਰਾਂਟੋ ਐਂਡ ਵੈਨਕੂਵਰ ਪ੍ਰਾਈਸ ਆਰ ਸਟਿਲ ਵੈਰੀ ਮਚ ਅਫੋਰਡੇਬਲ। ਨੰਬਰ 1 ਜਿਹੜਾ ਫੈਕਟਰ ਆਉਂਦਾ ਹੈਗਾ ਐਂਟਰਟੇਨਮੈਂਟ। ਸੋ ਜਦੋਂ ਆਪਾਂ ਟੋਰਾਂਟੋ ਦੇ ਲਾਈਫਸਟਾਈਲ ਨੂੰ ਦੇਖਦੇ ਹਾਂ, ਜਾਂ ਵੈਨਕੂਵਰ ਦੀ ਵੱਡੀਆਂ ਸਿਟੀਜ਼ ਦੇ ਲਾਈਫਸਟਾਈਲ ਨਾਲ ਨਿਊਯਾਰਕ ਦੇ ਲਾਈਫਸਟਾਈਲ ਨੂੰ ਦੇਖਦੇ ਹੋ, ਯੂ ਕੈਨੋਟ ਕੰਪੇਅਰ ਵਿਦ ਦ ਕੈਲਗਰੀ, ਬਿਕੋਜ਼ ਉੱਥੇ ਉਸ ਤਰ੍ਹਾਂ ਦਾ ਨਾਈਟ ਲਾਈਫ ਨਹੀਂ ਤੁਹਾਨੂੰ ਮਿਲਣੀ, ਉਸ ਤਰ੍ਹਾਂ ਦੀ ਵਾਈਬ ਨਹੀਂ ਮਿਲਣੀ। ਕੈਲਗਰੀ ਇਜ਼ ਅ ਬੂਮਿੰਗ ਸਿਟੀ ਬਟ ਵਾਈਡ ਸਮਾਲਰ। ਸੋ ਜੇ ਯੂ ਆਰ ਆਊਟਗੋਇੰਗ ਪਰਸਨ, ਲਵ ਪਾਰਟੀਜ਼ ਐਂਡ ਐਂਟਰਟੇਨਮੈਂਟ, ਡੋਂਟ ਮੂਵ ਟੂ ਕੈਲਗਰੀ। ਬਟ ਇੱਕ ਬਹੁਤ ਇੰਪੋਰਟੈਂਟ ਫੈਕਟਰ ਗੱਲ ਕਰਾਂਗਾ ਵੀ ਕੈਲਗਰੀ ਨਾ ਜਾਏ ਮਿੱਤਰੋ, ਕਿਉਂਕਿ ਉੱਥੇ ਮਿਨੀਮਮ ਵੇਜ $15 ਹੀ ਚੱਲ ਰਹੀ ਹੈ ਹਲੇ, ਜਿਹੜੀ 2018 ਦੀ ਚੱਲ ਰਹੀ। ਆਪਾਂ ਕੰਪੇਅਰ ਕਰਦੇ ਹਾਂ ontario ਤੇ BC ਨਾਲ ਕੰਪੇਅਰ ਕਰਦੇ ਹਾਂ, ਤਾਂ ontario ਦੇ 16.55 ਚੱਲ ਰਿਹਾ, ਇਸੇ ਤਰ੍ਹਾਂ BC ਦੇ ਵਿੱਚ 16.75 ਹੈ। ਦੈਟ ਇਜ਼ ਅ ਮਿਨੀਮਮ ਵੇਜ। ਸੋ ਜੇ ਤੁਸੀਂ ਉਹ ਚੀਜ਼ ਨੂੰ ਨੋਟ ਕਰ ਰਹੇ ਹੋ, ਯੂ ਆਰ ਡੂਇੰਗ ਬੇਸਿਕ ਜੌਬ, ਥਿੰਕ ਬਿਫੋਰ ਮੂਵਿੰਗ ਇਨਟੂ ਕੈਲਗਰੀ। ਸੋ ਇੱਕ ਹੋਰ ਚੀਜ਼ ਹੈਗੀ ਆ, ਇਫ ਯੂ ਆਰ ਰਿਲਾਈਂਗ ਟੂ ਮਚ ਔਨ ਪਬਲਿਕ ਟਰਾਂਸਪੋਰਟੇਸ਼ਨ ਸਿਸਟਮ, ਸ਼ਾਇਦ ਤੁਹਾਨੂੰ ਉਹ ਜਿਹਾ ਟੱਚ ਨਾ ਮਿਲੇ, ਬਿਕੋਜ਼ ਜੇ ਆਪਾਂ ਕੈਲਗਰੀ ਦੇ ਵਿੱਚ ਗੱਲ ਕਰਦੇ ਹਾਂ, ਦੇਰ ਇਜ਼ ਅ ਸੀ ਟ੍ਰੇਨ ਸੇਮ ਲਾਈਕ ਸਬਵੇ ਆਫ ਟੋਰਾਂਟੋ, ਪਰ ਟੋਰਾਂਟੋ ਦੇ ਵਿੱਚ ਦੇਖੋ ਤੁਸੀਂ ਸਬਵੇ ਸਿਸਟਮ ਵੀ ਮਿਲੇਗਾ, ਤੁਹਾਨੂੰ ਹਰੇਕ ਸਿਟੀ ਦਾ ਟ੍ਰਾਂਜ਼ਿਟ ਸਿਸਟਮ ਮਿਲੇਗਾ, ਤੁਹਾਨੂੰ ਗੋ ਟ੍ਰੇਨ ਵੀ ਮਿਲੇਗੀ। ਸੋ ਉਹ ਜਿਹੀ ਕਮਿਊਟ ਲਾਈਫ ਜਾਂ ਟਰਾਂਸਪੋਰਟੇਸ਼ਨ ਸਿਸਟਮ ਜਿਹੜੀ ਵਿਚ ਇਜ਼ ਵੈਰੀ ਇੰਟੀਗ੍ਰੇਟਿਡ, ਉਹ ਤੁਹਾਨੂੰ ਬਿਗ ਸਿਟੀ 'ਚ ਮਿਲਣਾ, ਯੂ ਵਿਲ ਮਿਸ ਦੈਟ ਇਨ ਕੈਲਗਰੀ। ਇੱਕ ਹੋਰ ਬਹੁਤ ਇੰਪੋਰਟੈਂਟ ਫੈਕਟਰ ਹੈ, ਜੇ ਆਪਾਂ ਗੱਲ ਕਰੀਏ ਟੋਰਾਂਟੋ ਜਾਂ ਵੈਨਕੂਵਰ ਦੀ ਮਾਰਕੀਟ ਦੇ ਵਿੱਚ ਆਈ ਹੈਵ ਰਿਅਲਾਈਜ਼ਡ ਵਰਕਿੰਗ ਇਨ ਥੀਸ ਮਾਰਕੀਟ, ਸਪੈਸੀਫਿਕਲੀ ਇਨ GT ਦੀ ਆਪਾਂ ਗੱਲ ਕਰਦੇ ਹਾਂ, ਥੀਸ ਸਿਟੀਜ਼ ਆਰ ਨੋਨ
for real estate appreciation. ਜੇ ਤੁਸੀਂ quick money ਚਾਹ ਰਹੇ ਹੋ, quick appreciation ਚਾਹ ਰਹੇ ਹੋ, so that might not happen in Calgary. We have seen in the past itself, because Toronto will recover very fast once the interest rates start coming down. Based on the historical data, I'm telling you, it will boost again. The appreciation will be too much compared to what we saw in Calgary. Calgary ਜਿਹੜੀ ਮਾਰਕੀਟ ਹੈ real estate more of a steadier one, ਹੌਲੀ ਹੌਲੀ ਉੱਪਰ ਜਾਏਗੀ, because if 10 ਸਾਲ ਦਾ ਡੇਟਾ ਵੀ ਦੇਖਦੇ ਹਾਂ, Calgary ਦੇ ਪ੍ਰਾਈਸਿਸ 4 ਲੱਖ ਤੋਂ ਲੈ ਕੇ 5.5 ਲੱਖ ਤੱਕ ਪਹੁੰਚੇ ਨੇ। ਪਰ ਜੇ ਇਸ ਚੀਜ਼ ਨੂੰ ਆਪਾਂ ਦੇਖੀਏ, ਟੋਰਾਂਟੋ ਦੇ ਪ੍ਰਾਈਸਿਸ 5 ਲੱਖ ਤੋਂ ਲੈ ਕੇ 1.1 ਤੱਕ ਪਹੁੰਚ ਗਏ ਨੇ। ਸਿਮਿਲਰਲੀ ਵੈਨਕੂਵਰ ਦੇ 6 ਲੱਖ ਤੋਂ ਲੈ ਕੇ 12 ਲੱਖ ਤੱਕ ਇੰਨੀ ਐਪਰੀਸੀਏਸ਼ਨ ਹੋ ਚੁੱਕੀ ਹੈ। ਸੋ these bigger towns are always known for appreciation. I'm not sure what will happen in the future, but ਇਹ ਮੈਂ ਤੁਹਾਨੂੰ ਹਿਸਟੋਰੀਕਲ ਨੰਬਰ ਦੇ ਹਿਸਾਬ ਨਾਲ ਦੱਸ ਰਿਹਾ ਵੀ ਕੈਲਗਰੀ ਤੇ ਟੋਰਾਂਟੋ ਦੀ ਐਪਰੀਸੀਏਸ਼ਨ ਦਾ ਕੀ ਫਰਕ ਹੈ। ਆਈ ਥਿੰਕ ਆਪਾਂ ਮੋਸਟ ਗੱਲਾਂ ਕਵਰ ਕਰ ਲਈਆਂ ਨੇ, ਪਰ ਫਿਰ ਵੀ ਲੱਗਿਆ ਹੋਵੇ any point is missing, do put your thoughts in the comments below. We'll answer it in our next video. Just to summarize, Calgary is a beautiful city. It might be a good fit for you, but if I would be you, I'll go there and feel the vibe of it before making my move to Calgary.